Good morning, Canada, and welcome to the morning show. Channel Punjabi देख रहे सारे दर्शकों का निघा स्वागत मैं थोड़ी अपनी मेजबान अमृत पट्टी दोस्तों सारी दुनिया की खबरसार लैके मैं थोड़े वास्ते हाजिर हूँ अज बहुत सारिया गल्लां करनिया ने बहुत सारी इनफॉर्मेशन हैगी है जी थोड़े तक पहुँचाउणी सो वल शुरू कर दें जी सब तो पहलों करोना वायरस के नंबरस के नाल अज सारी दुनिया के करोना वायरस के नंबर जोड़े ने 13.5 लाख के नेड़े तेड़े ने ते उस दे नाल बहुत सारे लोग जोड़े पीड़ित सके जोड़े ठीक हो गए ने करोना वायरस जोड़ा उन्होंने नैगेटिव टैसट आया है उन्होंने नंबर 286,000 तो उपर विच इज़ अ गुड साइन बट उस ही मैं थोड़ा यह भी दसना चाहनी हाँ कि करोना वायरस के जोड़े पीड़ित से जिन्हों की मौत हो गई उन्होंने नंबर भी 75,000 के करीब पहुँच गए जे हूँ असी हर एक कंट्री वर्ल्ड दे विच देखते हाँ दुनिया दे विच सारिया कंट्रीज अपने अपने हिसाब के नाल अपनी अपनी यह करोना वायरस की COVID-19 की जिहड़ी लड़ाई है वह लड़ रही ब्रेक डाउन करते हैं जी जे इनों तो US दे विच सब तो ज़्यादा केसिज ने US पिछले काफ़ी दिनों तो सब तो उपर है लिस्ट दे विच जिथे सब तो ज़्यादा पीड़ित ने 367,000 उत्थे पीड़ित लोग ने और जे कल देखते हैं तो कल नवीं मौत ने जड़िया 1,255 1200 तो उपर मौत उत्थे हुई है एक दिन पहले ही न्यूयॉर्क सब तो ज़्यादा वड्डा आउटब्रेक है करोना वायरस का उतों के गवर्नर मिस्टर कोमो ने गल की कि कहें साड़ी एक दिन जड़ा है डैथ टोल वो घट सी उन्होंने उम्मीद जताई सी कि हो सकता है कि साड़ी कर्व जड़ी है वह बेसिकली नीचे नू आ रही होवे असी अपना जड़ा बिल्कुल चरम सीमा हैगी है उन्हों हिट कर लिया होवे लेकिन अज की ये जड़े आंकड़े है उन्होंने वेखते हुए वह पिछली गल जी कुछ ठीक नहीं लगती अज फिर तो न्यूयॉर्क दे विच अज फिर तो अमेरिका दे विच जिहड़े आंकड़े ने जिन्हां मौतां होईयां ने करोना वायरस दे करके वो काफ़ी ज़्यादा ने सो हले उम्मीद ये की जा रही है कि विद इन अ वीक और टू वीक्स न्यूयॉर्क ते अमेरिका जिहड़ा हैगा जे कर्व की गल करदे आं तां उस वक्त इस पीरियड के दौरान वह बिल्कुल चरम सीमा के उपर बेसिकली पहुँचणगे दूसरे नंबर ते है जी स्पेन स्पेन दे विच 1,36,000 केसिज ने ते उहदे विच 700 कल नवीं मौतां होईयां ने एंड मौतां दी टोटल गिणती उत्थे 13,000 तों उपर पहुँच गई हुण स्पेन दे विच इह लग रिहा हैगा कि कर्व जिहड़ी हैगी आ उह पहलां तां हौली हौली उपर जाणी शुरू होई सी लेकिन हुण पिछले 4 दिनां दे विच मरन वालियां दी गिणती जिहड़ी आ हौली हौली घटदी हुई नज़र आ रही है which is a good sign for them because otherwise othe cases bahut zyada ho gaye si ji and je italy di gal karde haan ta italy de halaat vi jehde agge nalo kuch behtar ne ainda nahi kiya ja sakda ki sara kuch theek hai italy de vich total number jehde ne corona virus to peedit lokan de oh 1,32,000 to tapp gaye hai te italy de vich hon waliyan mautan ne jehdiyan oh 16,000 to बेसिकली 16,500 तो उपर टप गया हालात अगे नालों कुछ ठीक ने लेकिन फिर भी दे आर स्ट्रगलिंग हुण गल करदे हां फ्रांस की फ्रांस के पिछले कुछ दिनों के बहुत तेजी के नाल करोना वायरस के पीड़ितों की गिणती जिहड़ी आ वधदी चली जा रही है 98,000 उत्थे लोग पीड़ित ने और कल 833 नवीं जिहड़ियां मौतां होईयां ने बेसिकली उन्होंने दस्या हैगा कि यह उन्हां दा पीक अज तो पहला इन्नियां ज़्यादा मौतां करोना वायरस के नाल फ्रांस के विच नहीं सी होईयां सो दे आर स्ट्रगलिंग वो अपनी लड़ाई जिहड़ी हैगी है वह लड़ रहे ने हुण गल करदे हां जी यूके की यूके दे विच 51,608 के करीब केसिस कल सीगे ते कल तकरीबन 400 तो उपर उत्थे मौतां होईयां सीगियां एंड टोटल मरन वालियां की गिणती 5,373 सी इटली की सॉरी जे असी यूके की गल करते हैं तो यूके दे प्राइम मिनिस्टर मिस्टर बोरिस जॉनसन वो भी करोना वायरस नाल पीड़ित ने उन्हों का टैसट पॉजिटिव आया सी और कल उन्हों की तबीयत कुछ ज़्यादा खराब होने करके उन्होंने इंटेंसिव केयर यूनिट के बेसिकली रखा गया
ਉਹ ICU ਦੇ ਵਿੱਚ ਨੇ। ਦੋਸਤੋ ਇੱਕ ਜਿਹੜੀ ਕੰਟਰੀ ਹੈ ਜਿਸ ਦੇ ਪ੍ਰਾਈਮ ਮਿਨਿਸਟਰ ਨੂੰ ਬੇਸਿਕਲੀ ਕੋਰੋਨਾ ਵਾਇਰਸ ਹੈ ਜਿਹੜਾ ਕਿ ਉਸ ਤੋਂ ਪੀੜਤ ਹੈ, ਸਾਰੀ ਕੰਟਰੀਜ਼ ਨੂੰ ਪਤਾ ਹੈਗਾ ਕਿ ਅੱਜ ਹਾਲਾਤ ਕੀ ਹੈ, ਲੇਕਿਨ ਬਹੁਤ ਸਾਰੇ ਲੋਕ ਨੇ, ਆਵਾਮ ਦੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਸਮਝ ਨਹੀਂ ਰਹੇ, ਇਹਨੂੰ ਸੀਰੀਅਸਲੀ ਲੈ ਵੀ ਨਹੀਂ ਰਹੇ। ਕੱਲ ਥੋੜਾ ਜਿਹਾ ਵੈਦਰ ਠੀਕ ਹੋਇਆ, ਉਹਨਾਂ ਨੇ ਦੱਸਿਆ ਕਿ ਇੰਗਲੈਂਡ ਦੇ ਵਿੱਚ ਧੁੱਪ ਨਿਕਲੀ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਬੇਸਿਕਲੀ ਸੈਰ ਕਰਨ ਵਾਸਤੇ ਨਿਕਲੇ, ਸੜਕਾਂ ਦੇ ਉੱਪਰ ਨਿਕਲੇ, ਬੀਚਿਸ ਦੇ ਉੱਪਰ ਸੀਗੇ। ਔਰ ਇਹ ਸਾਰੇ ਹਾਲਾਤਾਂ ਨੂੰ ਵੇਖਦੇ ਹੋਏ ਇੰਗਲੈਂਡ ਦੇ ਚੀਫ ਨਰਸਿੰਗ ਆਫਿਸਰ ਮਿਸ ਰੁਥ ਮੇ, ਉਹਨਾਂ ਨੇ ਕਿਹਾ ਹੈਗਾ ਸਟੇ ਐਟ ਹੋਮ। ਉਹ ਕਹਿੰਦੇ ਘਰੇ ਰਹੋ, ਜੇ ਘਰੇ ਰਹਿਣ ਵਾਸਤੇ ਅਸੀਂ ਕਹਿ ਰਹੇ ਹਾਂ, ਅਸੀਂ ਤੁਹਾਨੂੰ ਰਿਕੁਐਸਟ ਨਹੀਂ ਕਰ ਰਹੇ। ਉਹ ਕਹਿੰਦੇ ਇਟਸ ਨਾਟ ਅ ਰਿਕੁਐਸਟ, ਇਟਸ ਐਨ ਆਰਡਰ। ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ, ਇਹ ਸਾਡੀਆਂ ਇੰਸਟਰਕਸ਼ਨਸ ਨੇ ਕਿ ਤੁਸੀਂ ਘਰੇ ਰਹੋ। ਸੱਚੀ ਮੁੱਚੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਇਹਨੂੰ ਇਸ ਕਦਰ ਲਾਈਟਲੀ ਲੈ ਰਹੇ ਨੇ, ਉਹਨਾਂ ਨੂੰ ਲੱਗਦਾ ਹੈਗਾ ਕਿ ਸਾਰੀ ਦੁਨੀਆ ਜੇ ਸਾਰਾ ਦਿਨ COVID-19 ਕੋਰੋਨਾ ਵਾਇਰਸ COVID-19 ਦੀ ਗੱਲਬਾਤ ਕੀਤੀ ਜਾ ਰਹੀ ਹੈ, ਸ਼ਾਇਦ ਇਹ ਕੋਈ ਖਾਸ ਗੱਲ ਹੀ ਨਹੀਂ ਹੈਗੀ। ਹਾਲਾਂਕਿ ਉਸ ਕੰਟਰੀ ਦੀ ਗੱਲ ਕਰ ਰਹੇ ਹਾਂ ਜਿਸ ਦੇ ਆਪਣੇ ਪ੍ਰਾਈਮ ਮਿਨਿਸਟਰ ਅੱਜ ICU ਦੇ ਵਿੱਚ ਨੇ। ਇਹ ਗੱਲ ਇਕੱਲੀ UK ਦੀ ਨਹੀਂ ਹੈ, ਇਹ ਗੱਲ ਓਨਟੇਰੀਓ ਦੇ ਵਿੱਚ ਵੀ ਹੋਈ ਹੈ। ਓਨਟੇਰੀਓ ਦੇ ਵਿੱਚ ਲੰਡਨ ਜਿਹੜਾ ਸਿਟੀ ਹੈ ਉਹਦੇ ਵਿੱਚ ਵੀ ਇੱਕ ਖਬਰ ਆਈ ਹੈ ਕਿ ਬਹੁਤ ਦਿਨ, ਖੈਰ ਵੈਦਰ ਜਿਹੜਾ ਸੀ ਬੜੀ ਦੇਰ ਤੋਂ ਠੰਡਾ ਸੀ, ਧੁੱਪ ਨਿਕਲੀ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੇ ਇਹ ਸੋਚਿਆ ਕਿ ਸਟੇ ਐਟ ਹੋਮ ਧੁੱਪ ਦੇ ਨਾਲ ਖਤਮ ਹੋ ਗਿਆ। ਦੇ ਆਲ ਵਰ ਇਨ ਦ ਮਾਰਕੀਟਸ ਔਰ ਸੋਸ਼ਲ ਡਿਸਟੈਂਸਿੰਗ ਵਾਲੀ ਸਾਰੀ ਗੱਲ ਜਿਹੜੀ ਹੈ ਉੱਥੇ ਲੰਡਨ ਓਨਟੇਰੀਓ ਦੇ ਵਿੱਚ ਖਤਮ ਹੁੰਦੀ ਨਜ਼ਰ ਆਈ ਤੇ ਪੁਲਿਸ ਆਫਿਸਰਸ ਨੇ 21 ਟਿਕਟਾਂ ਦਿੱਤੀਆਂ ਇਸ ਵੀਕਐਂਡ ਦੇ ਉੱਪਰ ਔਰ ਹਰ ਇੱਕ ਟਿਕਟ $750 ਦੀ ਸੀ। ਹਰ ਇੱਕ ਗਵਰਨਮੈਂਟ ਅੱਜ ਦੇ ਸਮੇਂ ਦੇ ਵਿੱਚ ਕੋਸ਼ਿਸ਼ ਦੇ ਵਿੱਚ ਹੈ ਕਿ ਅਸੀਂ ਆਪਣੀ ਜਿਹੜੀ ਸਾਰੀ ਦੀ ਸਾਰੀ ਆਵਾਮ ਹੈ, ਸਾਡੀ ਜਨਤਾ ਹੈ, ਉਹਦੀ ਸੇਫਟੀ ਵਾਸਤੇ ਧਿਆਨ ਦੇਈਏ, ਲੇਕਿਨ ਜਨਤਾ ਬਹੁਤ ਹੀ ਈਜ਼ੀ ਲੈ ਰਹੀ ਹੈ, ਜਨਤਾ ਬਹੁਤ ਹੀ ਰਿਲੈਕਸਡ ਹੈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਹੋ ਕੀ ਰਿਹਾ। ਵੱਲ ਹੁਣ ਤੱਕ ਤਾਂ ਸਮਝ ਆ ਜਾਣਾ ਚਾਹੀਦਾ ਸੀ ਜੀ। ਵੱਲ ਅੱਗੇ ਚੱਲਦੇ ਹਾਂ ਜੀ, ਅੱਗੇ ਗੱਲ ਕਰਦੇ ਹਾਂ ਸਾਡੇ ਆਪਣੇ ਦੇਸ਼ ਕੈਨੇਡਾ ਦੀ। ਕੈਨੇਡਾ ਵਿੱਚ ਅੱਜ ਕੋਰੋਨਾ ਵਾਇਰਸ ਨਾਲ ਪੀੜਿਤ ਲੋਕਾਂ ਦੀ ਗਿਣਤੀ ਜਿਹੜੀ ਹੈ 16,600 ਤੋਂ ਉੱਪਰ, ਔਰ ਉਹਦੇ ਵਿੱਚ 43 ਬੇਸਿਕਲੀ ਨਵੀਆਂ ਮੌਤਾਂ ਹੋਈਆਂ ਨੇ ਤੇ 323 ਜਿਹੜੇ ਨੇ ਟੋਟਲ ਨੰਬਰਸ ਨੇ ਉਹ ਲੋਕ ਜਿਨ੍ਹਾਂ ਨੇ ਕੋਰੋਨਾ ਵਾਇਰਸ ਦੇ ਕਰਕੇ ਆਪਣੀ ਜ਼ਿੰਦਗੀ, ਆਪਣੀ ਜਾਨ ਗਵਾਤੀ। ਹਰ ਸਮੇਂ ਕੋਸ਼ਿਸ਼ ਹੋ ਰਹੀ ਹੈ ਕਿ ਲੋਕਾਂ ਨੂੰ ਬਚਾਇਆ ਜਾ ਸਕੇ। ਸਾਡੇ ਹੈਲਥ ਕੇਅਰ ਡਿਪਾਰਟਮੈਂਟ ਹੈ ਜਿਹੜੇ, ਸਾਡੇ ਨਰਸਿਸ ਨੇ, ਸਾਡੇ ਡਾਕਟਰਸ ਨੇ, ਉਹਨਾਂ ਦੀ ਪ੍ਰੋਟੈਕਸ਼ਨ ਕੀਤੀ ਜਾ ਸਕੇ। N95 ਜਿਹੜੇ ਮਾਸਕ ਨੇ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਹੜੇ ਕਿ ਸਾਡੇ ਡਾਕਟਰਸ ਨੂੰ, ਸਾਡੀਆਂ ਨਰਸਿਸ ਨੂੰ ਚਾਹੀਦੇ ਨੇ। ਸਾਡੇ ਗੁਆਂਢੀ ਮੁਲਕ ਜਿਹੜਾ ਅਮੈਰੀਕਾ ਹੈਗਾ, ਉੱਥੇ ਮਿਨੇਸੋਟਾ ਦੀ ਬੇਸਡ ਇੱਕ ਕੰਪਨੀ ਹੈ M3, ਜਿਸਨੇ ਕਿ ਸਾਨੂੰ ਬਹੁਤ ਜ਼ਿਆਦਾ ਮਾਸਕ ਜਿਹੜੇ ਸੀ ਉਹਦੀ ਸ਼ਿਪਮੈਂਟ ਭੇਜਣੀ ਸੀ। ਪਹਿਲੇ ਕੁਝ ਦਿਨ ਤਾਂ ਐਜ਼ ਯੂਜੂਅਲ ਮਿਸਟਰ ਡੋਨਲਡ ਟਰੰਪ, ਵੈਸੇ ਤਾਂ ਉਹਨਾਂ ਨੇ ਇਸ ਵਾਰੀ ਖੈਰ ਗੱਲ ਕੀਤੀ ਸੀ, ਉਹ ਕਹਿੰਦੇ 1950 ਦਾ ਡਿਫੈਂਸ ਪ੍ਰੋਟੈਕਸ਼ਨ ਐਕਟ ਦੇ ਹਿਸਾਬ ਨਾਲ ਇਹ ਮੇਰੇ ਆਰਡਰਸ ਨੇ, ਆਲ ਐਂਡ ਐਨੀ ਜਿਹੜੀ ਵੀ ਮੈਂ ਅਥਾਰਟੀ ਯੂਜ਼ ਕਰ ਸਕਦਾ, ਸਾਡੀ ਕੰਟਰੀ ਦੇ ਵਿੱਚੋਂ ਕੋਈ ਵੀ ਮਾਸਕ ਕਿਸੇ ਵੀ ਹੋਰ ਕੰਟਰੀ ਲਈ ਨਹੀਂ ਜਾਏਗਾ। ਵੱਲ ਉਸ ਤੋਂ ਬਾਅਦ ਲੇਕਿਨ ਕੱਲ੍ਹ ਉਹਨਾਂ ਦਾ ਦੁਬਾਰਾ ਬਿਆਨ ਆਇਆ, ਉਹ ਕਹਿੰਦੇ ਕਿ ਮੈਂ ਮਿਨੇਸੋਟਾ ਬੇਸਡ ਜਿਹੜੀ M3 ਕੰਪਨੀ ਹੈ ਉਹਦੇ ਨਾਲ ਗੱਲ ਕੀਤੀ ਹੈ ਅਤੇ ਕੰਪਨੀ ਜਿਹੜੀ ਹੈਗੀ ਆ ਉਹ 166.6 million ਮਾਸਕ ਜਿਹੜਾ ਅਗਲੇ  3 ਮਹੀਨਿਆਂ ਦੇ ਵਿੱਚ ਬਣਾਏਗੀ। ਇਸ ਕਰਕੇ ਜੇ ਇੰਨੇ ਮਾਸਕ ਸਾਡੇ ਕੋਲ ਹੋ ਜਾਂਦੇ ਨੇ ਤਾਂ ਕੈਨੇਡਾ ਨੂੰ ਭੇਜੇ ਜਾ ਸਕਦੇ ਨੇ। 2-3 ਦਿਨ ਕਾਫੀ ਤਲਖੀ ਰਹੇ ਦੋਨਾਂ ਕੰਟਰੀਜ਼ ਦੇ ਵਿੱਚ ਕਿ ਸਾਨੂੰ ਮਾਸਕ ਕੈਨੇਡਾ ਵਿੱਚ ਚਾਹੀਦੇ ਨੇ ਅਤੇ US ਕਹਿ ਰਿਹਾ ਸੀ ਕਿ ਅਸੀਂ ਭੇਜ ਨਹੀਂ ਸਕਦੇ। ਐਂਡ ਉਸ ਤੋਂ ਬਾਅਦ ਸਾਡੇ ਪ੍ਰੀਮੀਅਰ ਜਿਹੜੇ ਹੈਗੇ ਨੇ ਓਨਟੇਰੀਓ ਦੇ ਮਿਸਟਰ ਡਗ ਫੋਰਟ, ਉਹਨਾਂ ਨੇ ਵੀ ਕਿਹਾ ਸੀ, ਉਹ ਕਹਿੰਦੇ ਕਿ 5.5 ਲੱਖ ਜਿਹੜੇ ਮਾਸਕ ਨੇ ਉਹਨਾਂ ਦੀ ਡਿਲੀਵਰੀ ਤਾਂ ਆ ਜਾਣੀ ਹੈ, ਚੱਲ ਪਈ ਹੈ, ਕਲੀਅਰ ਹੈ, ਲੇਕਿਨ ਬਾਕੀ ਦੇ ਜਿਹੜੇ ਬਹੁਤ ਸਾਰੇ ਮਾਸਕ ਨੇ, ਬਹੁਤ ਵੱਡੀ ਡਿਲੀਵਰੀ ਹੈ, ਉਹ ਹਲੇ ਵੀ ਰੁਕੀ ਹੋਈ ਹੈ। ਲੇਕਿਨ ਉਮੀਦ ਕਰਦੇ ਹਾਂ ਜੀ ਕਿ ਹੁਣ ਜਿਹੜੇ N95 ਮਾਸਕ ਹੈਗੇ ਨੇ ਉਹਨਾਂ ਦੀ ਡਿਲੀਵਰੀ ਜਲਦੀ ਹੋਈ,
ਕੈਨੇਡਾ ਦੇ ਵਿੱਚ ਪਹੁੰਚੇਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਆਟਵਾ ਦੇ ਵਿੱਚ ਅਤੇ ਜਿਸ ਹਿਸਾਬ ਦੇ ਨਾਲ ਬੇਸਿਕਲੀ ਕਿਊਬੈਕ ਦੇ ਵਿੱਚ ਅਤੇ ਓਨਟੇਰੀਓ ਦੇ ਵਿੱਚ ਕਰੋਨਾ ਵਾਇਰਸ ਦੇ ਪੀੜਿਤਾਂ ਦੀ ਗਿਣਤੀ ਵੱਧ ਰਹੀ ਹੈ, ਉਸ ਹਿਸਾਬ ਦੇ ਨਾਲ ਸਾਨੂੰ ਬਹੁਤ ਜਲਦੀ ਜਿਹੜਾ ਹੈਗਾ ਪ੍ਰੋਟੈਕਸ਼ਨ ਗੀਅਰ ਸਾਰਾ ਚਾਹੀਦਾ ਹੋਣਾ। ਜੇ ਹੁਣ ਅੱਗੇ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੇ ਜੋਬਸ ਜਿਹੜੀਆਂ ਨੇ ਉਹਨਾਂ ਦੀਆਂ ਚਲੀਆਂ ਗਈਆਂ ਨੇ ਕਰੋਨਾ ਵਾਇਰਸ ਦੇ ਕਰਕੇ। ਉਸ ਦੇ ਲਈ ਕੱਲ੍ਹ 6 ਤਰੀਕ ਨੂੰ, ਅਪ੍ਰੈਲ ਦੀ 6 ਤਰੀਕ ਨੂੰ CERB ਐਮਰਜੈਂਸੀ ਰਿਲੀਫ ਬੈਨੀਫਿਟ ਸੀ ਜਿਹੜਾ, ਉਹਦਾ ਫਾਰਮ ਆ ਗਿਆ ਸੀ, ਬਹੁਤ ਸਾਰੇ ਲੋਕਾਂ ਨੇ ਫਿਲਅਪ ਕੀਤਾ। ਉਹਦੇ ਵਿੱਚ 3-3 ਮਹੀਨਿਆਂ ਦਾ ਬੇਸਿਕਲੀ ਬ੍ਰੇਕ ਡਾਊਨ ਦਿੱਤਾ ਹੋਇਆ ਸੀ। ਔਰ ਕੱਲ੍ਹ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਏਗੀ, ਟ੍ਰੈਜਰੀ ਬੋਰਡ ਦੇ ਪ੍ਰੈਜ਼ੀਡੈਂਟ ਮਿਸਟਰ ਜੀਨ ਡੋਕਲੇਅਰ ਉਹਨਾਂ ਨੇ ਕਿਹਾ ਹੈਗਾ, ਕਹਿੰਦੇ ਸਾਡੇ ਕੋਲ 2.5 million ਐਪਲੀਕੇਸ਼ਨਸ ਆਈਆਂ ਸੀਗੀਆਂ EI ਦੇ ਲਈ, ਜਿਨ੍ਹਾਂ ਨੇ ਅਨਇੰਪਲੋਇਮੈਂਟ ਅਪਲਾਈ ਕਰਨਾ ਸੀ। ਉਹਦੇ ਵਿੱਚੋਂ 2.1 ਐਪਲੀਕੇਸ਼ਨਸ ਅਸੀਂ ਪ੍ਰੋਸੈਸ ਕਰਤੀਆਂ ਸੀ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀ। ਉਸ ਤੋਂ ਬਾਅਦ ਅਸੀਂ ਇਹ ਵੀ ਦੱਸਿਆ ਸੀ ਕਿ ਜਿਨ੍ਹਾਂ ਨੇ EI ਅਪਲਾਈ ਕੀਤੀ ਹੈ ਉਹਨਾਂ ਨੇ ਜਿਹੜਾ ਹੈਗਾ CERB ਦਾ ਫਾਰਮ ਨਹੀਂ ਭਰਨਾ ਹੈਗਾ, ਅਸੀਂ ਆਪਣੇ ਆਪ ਹੀ ਤੁਹਾਡੀ ਐਪਲੀਕੇਸ਼ਨ ਮੂਵ ਕਰ ਦੇਣੀ। ਉਹ ਕਹਿੰਦੇ ਇਹਦਾ ਮਤਲਬ ਉਹ ਸਾਰੀ ਗਿਣਤੀ ਤੋਂ ਬਾਅਦ 3 ਲੱਖ ਤੋਂ ਉੱਪਰ ਐਪਲੀਕੇਸ਼ਨ ਇੱਕ ਦਿਨ ਦੇ ਵਿੱਚ ਭਰੀ ਗਈ ਹੈ। ਨੰਬਰਸ ਆਰ ਕੁਆਇਟ ਬਿਗ। ਇਹਦਾ ਮਤਲਬ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ COVID-19 ਦੇ ਕਰਕੇ ਬੇਸਿਕਲੀ ਆਪਣੀ ਜੋਬ ਗਵਾਤੀ ਹੈ, ਐਂਡ ਦੇ ਵਰ ਵੇਟਿੰਗ ਫਾਰ ਦਿਸ ਫਾਰਮ ਕਿ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਇਹ $2,000 ਮਿਲੇ ਅਤੇ ਉਹ ਆਪਣਾ ਘਰ ਜਿਹੜਾ ਹੈ ਉਹ ਚਲਾ ਸਕਣ। ਵੈਲ ਦੋਸਤੋ, ਇਹ ਤਾਂ ਸੀਗੀ ਇੱਕ ਸਾਈਡ। ਹੁਣ ਇੱਕ ਹੋਰ ਪੈਕੇਜ ਜਿਹੜਾ ਹੈਗਾ ਉਹ ਸਿਰਫ ਔਰ ਸਿਰਫ ਓਨਟੇਰੀਓ ਦੇ ਲਈ, ਓਨਟੇਰੀਓ ਦੇ ਲਈ ਸਪੋਰਟ ਫਾਰ ਫੈਮਿਲੀਜ਼ ਪੋਰਟਲ। ਪ੍ਰੀਮੀਅਰ ਡੱਗ ਜਿਹੜੇ ਹੈਗੇ ਨੇ ਪੋਰਟ, ਉਹਨਾਂ ਨੇ ਕਿਹਾ ਹੈ, ਕਹਿੰਦੇ ਸਾਨੂੰ ਪਤਾ ਹੈ ਕਿ ਅੱਜ ਸਾਰੇ ਬੱਚੇ ਜਿਹੜੇ ਹੈਗੇ ਨੇ ਸਕੂਲ ਨਹੀਂ ਜਾ ਰਹੇ, ਘਰਾਂ ਦੇ ਵਿੱਚ ਬੈਠੇ ਨੇ, ਔਰ ਬੱਚਿਆਂ ਨੂੰ ਘਰਾਂ ਦੇ ਵਿੱਚ ਰੱਖਣਾ, ਉਹਨਾਂ ਦੀ ਪੜ੍ਹਾਈ ਕਰਵਾਉਣੀ, ਉਹਦੇ ਵਾਸਤੇ ਖਰਚਾ ਜਿਹੜਾ ਹੈ ਉਹ ਜ਼ਿਆਦਾ ਹੋ ਜਾਂਦਾ। ਔਰ ਜੇ ਖਰਚਾ ਜ਼ਿਆਦਾ ਹੈਗਾ ਤਾਂ ਅਸੀਂ ਆਪਣੀ ਸਰਕਾਰ ਦੇ ਵੱਲੋਂ, ਓਨਟੇਰੀਓ ਸਰਕਾਰ ਦੇ ਵੱਲੋਂ, ਹਰ ਇੱਕ ਉਹ ਬੱਚਾ ਜਿਹਦੀ ਉਮਰ 12 ਸਾਲ ਅਤੇ ਉਸ ਤੋਂ ਘੱਟ ਹੈ ਉਹਨੂੰ $200 ਦਾ ਜਿਹੜਾ ਹੈਗਾ ਉਹ ਚੈੱਕ ਦਿੱਤਾ ਜਾਏਗਾ। ਜਿਹੜੇ ਸਪੈਸ਼ਲ ਨੀਡ ਕਿਡਸ ਨੇ ਜਿਨ੍ਹਾਂ ਦੀ ਉਮਰ 21 ਸਾਲ ਤੱਕ ਹੈ ਉਹਨਾਂ ਨੂੰ $250 ਦਾ ਚੈੱਕ ਹੈ ਬੇਸਿਕਲੀ ਉਹ ਓਨਟੇਰੀਓ ਸਰਕਾਰ ਦੇ ਰਹੀ ਹੈ। ਦੋਸਤੋ, ਮੈਂ ਕਲੀਅਰ ਕਰਨਾ ਚਾਹੁੰਦੀ ਹਾਂ, ਇਹ ਸਿਰਫ ਓਨਟੇਰੀਓ ਦੇ ਰੈਜ਼ੀਡੈਂਟਸ ਦੇ ਲਈ ਹੈ ਕਿ ਹਰ ਇੱਕ ਬੱਚਾ ਜਿਹਨਾਂ ਜਿਸ ਦੀ ਉਮਰ 12 ਸਾਲ ਤੋਂ ਘੱਟ ਹੈ ਉਸਨੂੰ $200, ਅਤੇ ਜਿਹੜਾ ਬੱਚਾ ਸਪੈਸ਼ਲ ਨੀਡਸ ਵਾਲਾ ਹੈਗਾ ਜਿਹਦੀ ਉਮਰ 21 ਸਾਲ ਤੱਕ ਵੀ ਹੈਗੀ ਹੈ ਉਹਨੂੰ $250 ਦਾ ਜਿਹੜਾ ਚੈੱਕ ਹੈਗਾ ਉਹ ਸਰਕਾਰ ਨੇ ਕਿਹਾ ਕਿ ਤੁਸੀਂ ਅਪਲਾਈ ਕਰੋ, ਇਨੀਸ਼ੀਅਲ ਸਪੋਰਟ ਪੇਮੈਂਟ ਜਿਹੜਾ ਹੈਗਾ ਉਹ ਅਪਲਾਈ ਕਰੋ ਅਤੇ 2 ਵੀਕ ਦੇ ਵਿੱਚ ਜਿਹੜਾ ਇਹ ਪੈਸੇ ਤੁਹਾਨੂੰ ਮਿਲ ਜਾਣਗੇ। ਸੋ ਉਹਨਾਂ ਨੇ ਬ੍ਰੇਕ ਡਾਊਨ ਕਰਕੇ ਇਹ ਵੀ ਦੱਸਿਆ ਹੈਗਾ, ਉਹ ਕਹਿੰਦੇ ਜੀ ਇੱਕ ਬੱਚਾ ਹੈ $200, 2 ਬੱਚੇ ਹੈਗੇ $400 ਬਣਿਆ। ਸੋ ਜਿੰਨੇ ਬੱਚੇ ਘਰ ਦੇ ਵਿੱਚ ਹੈਗੇ ਨੇ ਜਿਨ੍ਹਾਂ ਦੀ ਉਮਰ 12 ਤੋਂ ਘੱਟ ਹੈ ਇਹ $200 ਉਨੀ ਵਾਰੀ ਮਲਟੀਪਲਾਈ ਹੋਏਗਾ ਕਿਉਂਕਿ ਬੱਚੇ ਸਕੂਲ ਨਹੀਂ ਜਾ ਰਹੇ। ਅਤੇ ਉਸ ਤੋਂ ਬਾਅਦ ਇੱਕ ਹੋਰ ਖਾਸ ਗੱਲ, ਬਹੁਤ ਦੇਰ ਪਹਿਲਾਂ ਜਦੋਂ ਟਰਾਂਸਲਿੰਕ ਨੇ ਅਨਾਊਂਸਮੈਂਟ ਕੀਤੀ ਸੀ, ਹਰ ਇੱਕ ਅੱਜ ਜਿਹੜੀ ਕੰਪਨੀ ਹੈ ਨਾ ਬੇਸਿਕਲੀ ਆਪਣੇ ਇੰਪਲੋਈਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਰੋਨਾ ਵਾਇਰਸ ਦਾ ਡਰ ਸਾਡੇ ਜਿਹੜਾ ਦਿਲੋ ਦਿਮਾਗ ਦੇ ਉੱਪਰ ਛਾਇਆ ਹੋਇਆ, ਹਰ ਇੱਕ ਕੰਪਨੀ ਦਿਨ ਰਾਤ ਇਹੀ ਸੋਚ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਆਪਣੇ ਇੰਪਲੋਈਜ਼ ਨੂੰ ਪ੍ਰੋਟੈਕਟ ਕਰੀਏ। ਟਰਾਂਸਲਿੰਕ ਬਹੁਤ ਵੱਡੀ ਕੰਪਨੀ ਹੈ ਜਿਹੜੀਆਂ ਕਿ ਟ੍ਰੇਨਸ ਚੱਲਦੀਆਂ ਨੇ, ਸਾਡੀਆਂ ਬੱਸਿਸ ਚੱਲਦੀਆਂ ਨੇ ਲੋਕਲ, ਉਹਨਾਂ ਨੇ ਵੀ ਇਸ ਦੇ ਤਹਿਤ ਇੱਕ ਬਹੁਤ ਵਧੀਆ ਕਦਮ ਚੱਕਿਆ। ਵੈਸੇ ਤਾਂ ਪਹਿਲਾਂ ਵੀ ਚੱਕਿਆ ਸੀ, ਉਹਨਾਂ ਨੇ ਕਿਹਾ ਸੀ ਜਿੰਨੀਆਂ ਵੀ ਬੱਸਿਸ ਹੋਣਗੀਆਂ ਉਹ ਫ੍ਰੀ ਨੇ, ਜੇ ਸਾਡੀ ਸਕਾਈ ਟ੍ਰੇਨ ਹੈ ਜਾਂ ਫਿਰ ਸਾਡੀ ਜਿਹੜੀ ਫੈਰੀ ਹੈ ਸੀ ਬੱਸ ਹੈਗੀ ਹੈ ਉਹਦੇ ਵਾਸਤੇ ਤਾਂ ਪੈਸੇ ਲੱਗਣਗੇ, ਲੇਕਿਨ ਜਿੰਨੀਆਂ ਵੀ ਬੱਸਿਸ ਚੱਲ ਰਹੀਆਂ ਨੇ ਉਹ ਸਾਰੀਆਂ ਹੁਣ ਫ੍ਰੀ ਕੀਤੀਆਂ ਗਈਆਂ ਸੀਗੀਆਂ। ਅਤੇ ਉਹਨਾਂ ਨੇ ਕਿਹਾ ਹੈਗਾ ਕਿ ਇਹ ਹੁਣ April 30 ਤੱਕ ਫ੍ਰੀ ਹੋਣਗੇ। ਸੋ April 30 ਤੱਕ ਉਹਨਾਂ ਨੇ ਇਹ ਦੱਸਿਆ, ਉਹ ਕਹਿੰਦੇ ਵੀ ਅਗਲੇ ਜਿਹੜੇ ਦਰਵਾਜ਼ੇ ਨੇ ਬੱਸਾਂ ਦੇ ਉਹ ਅਸੀਂ ਬੰਦ ਕਰਤੇ ਨੇ, ਪਿਛਲੇ ਦਰਵਾਜ਼ਿਆਂ ਦੇ ਵਿੱਚੋਂ ਜਿਹੜੀ ਪਬਲਿਕ ਹੈ ਉਹ ਚੜ੍ਹ ਸਕਦੀ ਹੈ, ਸੋਸ਼ਲ ਡਿਸਟੈਂਸਿੰਗ ਦਾ ਅਸੀਂ ਪੂਰਾ ਧਿਆਨ ਰੱਖ ਰਹੇ ਹਾਂ, ਬੱਸਿਸ ਦੇ ਵਿੱਚ ਬਹੁਤ ਜ਼ਿਆਦਾ ਲੋਕ ਨਹੀਂ ਚੜ੍ਹਾਏ ਜਾਣਗੇ,
ਔਰ ਹੁਣ ਉਹਨਾਂ ਨੇ ਇੱਕ ਨਵੀਂ ਗੱਲ ਕੀਤੀ ਹੈ ਕਿ ਜਿਹੜਾ ਬੱਸ ਡਰਾਈਵਰ ਹੈ ਉਹਦੇ ਬਿਲਕੁਲ ਅਗਲੀ ਸਾਈਡ 'ਤੇ ਜਿੱਥੋਂ ਲੋਕ ਚੜ੍ਹਦੇ ਸੀ ਫਰੰਟ ਗੇਟ ਤੋਂ ਉਹਦੇ ਅੱਗੇ ਬਹੁਤ ਵੱਡੀਆਂ ਵੱਡੀਆਂ ਸ਼ੀਟਸ ਲਗਾ ਤੀਆਂ ਨੇ, ਕਲੀਅਰ ਸ਼ੀਟਸ। ਉਹ ਕਹਿੰਦੇ ਇਹਦੇ ਨਾਲ ਜੇ ਕੋਈ ਵਿਅਕਤੀ ਸਪੈਸ਼ਲ ਨੀਡਸ ਵਾਲਾ ਹੈ ਅੱਗੋਂ ਬੱਸ ਦੇ ਫਰੰਟ ਡੋਰ ਤੋਂ ਵੀ ਚੜ੍ਹਦਾ ਤਾਂ ਅੱਗੇ ਉਹ ਸ਼ੀਟ ਲੱਗੀ ਹੋਏਗੀ, ਜਿਹੜੇ ਸਾਡੇ ਬੱਸ ਦੇ ਡਰਾਈਵਰਸ ਨੇ ਉਹ ਘੱਟੋ ਘੱਟ ਅਫੈਕਟਿਡ ਹੋਣਗੇ। ਜੇ ਉਹਨਾਂ ਨਾਲ ਗੱਲਬਾਤ ਵੀ ਕੋਈ ਹੋਏਗੀ, ਗੱਲਬਾਤ ਅਕਸਰ ਜ਼ਿਆਦਾ ਨਹੀਂ ਹੁੰਦੀ, ਗੱਲਬਾਤ ਪੈਸੇ ਦੀ ਹੁੰਦੀ ਸੀ, ਲੇਕਿਨ ਅੱਜ ਕੱਲ੍ਹ ਫੇਅਰ ਤਾਂ ਕੋਈ ਹੈ ਹੀ ਨਹੀਂ। ਸੋ ਜੇ ਬੱਸ ਦੇ ਵਿੱਚ ਤੁਸੀਂ ਵੀ ਜਾਂਦੇ ਹੋ ਤਾਂ ਉਹਦੇ ਵਿੱਚ ਅੱਜ ਕੱਲ੍ਹ ਕੋਈ ਫੇਅਰ ਨਹੀਂ ਹੈ, ਲੇਕਿਨ ਚੜ੍ਹਨਾ ਪਿੱਛੋਂ ਦੀ ਪੈਣਾ। ਐਂਡ ਜਿਹੜਾ ਡਰਾਈਵਰਸ ਨੇ, ਬੱਸ ਦੇ ਡਰਾਈਵਰਸ, ਉਹਨਾਂ ਦੀ ਪ੍ਰੋਟੈਕਸ਼ਨ ਦੇ ਲਈ ਹੁਣ ਖਾਸ ਜਿਹੜੇ ਨੇ ਟਰਾਂਸ ਲਿੰਕ ਦੇ ਵੱਲੋਂ ਕਦਮ ਚੁੱਕੇ ਜਾ ਰਹੇ। ਦੋਸਤੋ, ਜਦੋਂ ਵੀ ਅਜਿਹੀ ਕੋਈ ਆਪੱਤੀ ਆਉਂਦੀ ਹੈ ਸਾਰੀ ਦੁਨੀਆ ਦੇ ਉੱਪਰ, ਅਸੀਂ ਇਨਸਾਨ, ਅਸੀਂ ਲੋਕ, ਅਸੀਂ ਸਮਾਜ ਕੁਝ ਵੱਖਰੇ ਤਰੀਕੇ ਦੇ ਨਾਲ ਰਿਐਕਟ ਕਰਦੇ ਹਾਂ। ਜਦੋਂ ਸਾਨੂੰ ਪਤਾ ਲੱਗਿਆ ਕਿ ਕੋਵਿਡ-19 ਵਰਗੀ ਕੋਈ ਬਿਮਾਰੀ ਹੈ, ਸਾਨੂੰ ਸਭ ਨੂੰ ਇਸ ਤਰ੍ਹਾਂ ਹੋ ਗਿਆ ਕਿ ਪਤਾ ਨਹੀਂ ਹੁਣ ਇਸ ਤੋਂ ਬਾਅਦ ਗ੍ਰੋਸਰੀ ਮਿਲਣੀ ਹੈ ਕਿ ਨਹੀਂ, ਦੁੱਧ ਮਿਲਣਾ ਕਿ ਨਹੀਂ, ਚੀਜ਼ਾਂ ਮਿਲਣੀਆਂ ਕਿ ਨਹੀਂ। ਅਸੀਂ ਜਾ ਕੇ ਟਰਾਲੀਆਂ ਭਰ ਭਰ ਕੇ ਘਰ ਦੇ ਵਿੱਚ ਸਮਾਨ ਜਮ੍ਹਾਂ ਕਰ ਲਿਆ। ਦੁੱਧ ਜਿਹੜਾ ਸੀ ਇੰਨਾ ਜ਼ਿਆਦਾ ਉਹਦੀ ਪਿੱਛੇ ਜੇ ਖਪਤ ਹੋਈ ਕਿ ਸੋਚਿਆ ਇਹ ਗਿਆ ਕਿ ਦੁੱਧ ਬਹੁਤ ਜ਼ਿਆਦਾ ਲੱਗ ਰਿਹਾ, ਔਰ ਦੁੱਧ ਦੀ ਜਿਹੜੀ ਸਪਲਾਈ ਸੀਗੀ ਉਸ ਨੂੰ ਵਧਾਉਣ ਦੇ ਵਾਸਤੇ ਓਨਟੇਰੀਓ ਦੇ ਵਿੱਚ ਕਿਹਾ ਗਿਆ। ਓਨਟੇਰੀਓ ਦੇ ਵਿੱਚ ਜਿੰਨੇ ਵੀ ਡਾਇਰੀ ਫਾਰਮ ਸੀਗੇ ਉਹਨਾਂ ਨੂੰ ਕਿਹਾ ਗਿਆ ਕਿ ਦੁੱਧ ਦੀ ਸਪਲਾਈ ਜਿਹੜੀ ਆ ਵੱਧ ਕਰੋ। ਹੁਣ ਸਾਰੇ ਲੋਕਾਂ ਨੇ 12-12, 24-24 ਗੈਲਨ ਆਪਣੇ ਘਰ ਦੇ ਵਿੱਚ ਜਮ੍ਹਾਂ ਕੀਤੇ ਹੋਏ ਨੇ, ਅਤੇ ਉਸ ਤੋਂ ਬਾਅਦ ਦੁੱਧ ਦੀ ਜ਼ਰੂਰਤ ਜਿਹੜੀ ਆ ਉਹ ਘੱਟ ਗਈ। ਹੁਣ ਸਾਰੇ ਦੇ ਸਾਰੇ ਰੈਸਟੋਰੈਂਟਸ ਬੰਦ ਨੇ, ਡਾਈਨਿੰਗਸ ਬੰਦ ਨੇ, ਸਾਰਾ ਕੁਛ ਬੇਸਿਕਲੀ ਬੰਦ ਹੈ। ਸੋ ਦੁੱਧ ਦੀ ਖਪਤ ਇੱਕੋ ਦਮ ਨੀਚੇ ਆ। ਇੱਕੋ ਦਮ ਨੀਚੇ ਆਉਣ ਤੋਂ ਬਾਅਦ ਹੁਣ ਜਿਹੜੀ ਹੈ ਓਨਟੇਰੀਓ ਦੇ ਬੇਸਿਕਲੀ ਓਨਟੇਰੀਓ ਡਾਇਰੀ ਫਾਰਮਸ ਨੂੰ ਜਿਹੜੇ ਕੰਟਰੋਲ ਕਰਦੇ ਨੇ ਉਹਨਾਂ ਨੇ ਕਿਹਾ ਹੈਗਾ ਕਿ ਦੁੱਧ ਜਿਹੜਾ ਹੁਣ ਸੁੱਟਣਾ ਪੈਣਾ। ਬਿਲੀਵ ਮੀ ਔਰ ਨਾਟ, ਓਨਟੇਰੀਓ ਦੇ 500 ਫਾਰਮਸ ਨੇ 5 ਮਿਲੀਅਨ ਲੀਟਰ ਜਿਹੜਾ ਹੈਗਾ ਦੁੱਧ ਉਸ ਨੂੰ ਡੋਲਿਆ। ਹੁਣ ਇਹ ਡੋਲਿਆ ਕਿਉਂ? ਜਦੋਂ ਪਹਿਲਾਂ ਦੁੱਧ ਦੀ ਖਪਤ ਬਹੁਤ ਜ਼ਿਆਦਾ ਸੀ ਉਸ ਵਕਤ ਡਿਮਾਂਡ ਐਂਡ ਸਪਲਾਈ ਵਾਲੀ ਗੱਲ ਹੈ, ਡਿਮਾਂਡ ਬਹੁਤ ਜ਼ਿਆਦਾ ਸੀ, ਸਪਲਾਈ ਓਨੀ ਜ਼ਿਆਦਾ ਆ ਗਈ। ਹੁਣ ਦੁੱਧ ਸ਼ੈਲਫਾਂ ਦੇ ਉੱਪਰ ਪਿਆ, ਡੇਟ ਐਕਸਪਾਇਰ ਹੋ ਰਹੀ ਹੈ। ਜੇ ਦੁੱਧ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਆ ਗਿਆ ਫਿਰ ਉਹਦੀ ਪ੍ਰਾਈਸ ਦੇ ਉੱਪਰ ਫਰਕ ਪਏਗਾ। ਇਸ ਕਰਕੇ ਸੋਚਿਆ ਇਹ ਜਾ ਰਿਹਾ ਕਿ ਜਿਹੜਾ ਦੁੱਧ ਹੈ ਭਾਵੇਂ ਉਹ 5 ਮਿਲੀਅਨ ਲੀਟਰ ਹੀ ਕਿਉਂ ਨਹੀਂ ਹੈਗਾ, ਜੇ ਉਹਨੂੰ ਸੁੱਟਤਾ ਜਾਵੇ, ਜੇ ਸਪਲਾਈ ਨੂੰ ਮੇਨਟੇਨ ਕਰਤਾ ਜਾਵੇ ਤਾਂ ਦੁੱਧ ਦੀ ਜਿਹੜੀ ਪ੍ਰਾਈਸ ਹੈ ਉਹ ਮੇਨਟੇਨ ਹੋ ਕੇ ਰਹੇਗੀ। ਬਟ ਸਟਿਲ ਇੰਨੀ ਵੱਡੀ ਮਾਤਰਾ ਦੇ ਵਿੱਚ ਦੁੱਧ ਨੂੰ 5 ਮਿਲੀਅਨ ਲੀਟਰ, ਬਹੁਤ ਜ਼ਿਆਦਾ ਹੋਣਾ ਜੀ, ਕਿੰਨਾ ਹੋਣਾ ਤਾਂ ਮੈਂ ਨਹੀਂ ਕਹਿ ਸਕਦੀ, ਬਟ ਇਟਸ ਕੁਆਇਟ ਅ ਬਿਟ। ਔਰ ਇਸੇ ਤਰੀਕੇ US ਦੇ ਵੀ ਬਹੁਤ ਸਾਰੇ ਸਟੇਟਸ ਦੇ ਵਿੱਚ ਦੁੱਧ ਜਿਹੜਾ ਹੈਗਾ ਉਹ ਸੁੱਟਿਆ ਗਿਆ। ਅੱਜ ਕੱਲ੍ਹ ਜਦੋਂ ਅਸੀਂ ਬਹੁਤ ਹੀ ਪੈਨਿਕ ਹੋ ਕੇ ਰਿਐਕਟ ਕਰਦੇ ਹਾਂ ਉਸ ਵਕਤ, ਉਸ ਤੋਂ ਬਾਅਦ ਬਹੁਤ ਕੁਛ ਅੱਗੇ ਜਿਹੜਾ ਹੈਗਾ ਉਹ ਬਦਲ ਜਾਂਦਾ। ਐਨੀਹਾਉ, ਇਹ ਸਿੰਪਲੀ ਉਹਨਾਂ ਨੇ ਦੱਸਿਆ ਸੀ ਕਿ ਓਨਟੇਰੀਓ ਦੇ ਵਿੱਚ 3 ਬਿਲੀਅਨ ਲੀਟਰ ਹਰ ਸਾਲ ਦੁੱਧ ਬਣਦਾ ਹੈਗਾ, ਤਾਂ ਬਹੁਤ ਵਾਰੀ ਨਹੀਂ ਹੋਇਆ, ਪਹਿਲੀ ਜਾਂ ਦੂਸਰੀ ਵਾਰੀ ਹੋਇਆ ਜਦੋਂ ਬਹੁਤ ਸਾਰੇ ਫਾਰਮਸ ਨੂੰ ਇਹ ਕਿਹਾ ਗਿਆ ਕਿ ਜਿਹੜਾ ਦੁੱਧ ਹੈਗਾ ਤੁਸੀਂ ਇਹਨੂੰ ਸੁੱਟ ਦਿਓ, ਇਹਨੂੰ ਵਹਾ ਦਿਓ, ਇਹ ਕਿਸੇ ਕੰਮ ਹੋਣ ਨਹੀਂ ਹੈਗਾ, ਰਾ ਮਿਲਕ ਜਿੰਨਾ ਵੀ ਸੀ। ਹੁਣ ਦੋਸਤੋ ਚੱਲਦੇ ਹਾਂ ਅਸੀਂ ਇੰਡੀਆ ਦੇ ਵੱਲ। ਇੰਡੀਆ ਦੇ ਵਿੱਚ ਜੇ ਕਰੋਨਾ ਵਾਇਰਸ ਦੀ ਗੱਲਬਾਤ ਕੀਤੀ ਜਾਵੇ, ਡਰ ਤਾਂ ਸਾਰੇ ਹੈਗਾ। ਇੰਡੀਆ ਦੇ ਵਿੱਚ ਲੋਕਡਾਊਨ ਹੈ, ਉੱਥੇ ਕੋਈ ਵੀ ਵਿਅਕਤੀ ਬਾਹਰ ਨਹੀਂ ਨਿਕਲ ਸਕਦਾ। ਸਾਡੇ ਕੋਲ ਅਕਸਰ ਹੀ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਸਾਨੂੰ ਪਤਾ ਲੱਗ ਜਾਂਦਾ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ। ਇੰਡੀਆ ਦੇ ਵਿੱਚ ਹੁਣ ਤੱਕ 4700 ਤੋਂ ਉੱਪਰ ਕੇਸਿਸ ਨੇ ਕਰੋਨਾ ਵਾਇਰਸ ਦੇ, ਔਰ ਜਿਹੜੇ ਨਵੇਂ ਕੇਸਿਸ ਨੇ ਤਕਰੀਬਨ 500 ਦੇ ਨੇੜੇ ਨਵੇਂ ਕੇਸਿਸ ਕੱਲ੍ਹ ਉੱਥੇ ਆਏ ਸੀ। ਹੁਣ ਜੌਨਸ ਹਾਪਕਿੰਸ ਯੂਨੀਵਰਸਿਟੀ ਨੇ ਕਿਹਾ ਹੈਗਾ, ਕਹਿੰਦੇ ਕੁਛ ਨਾ ਕੁਛ ਗੜਬੜੀ ਲੱਗਦੀ ਹੈ। 1.3 ਬਿਲੀਅਨ ਦੀ ਜਿਹੜੀ ਪਾਪੂਲੇਸ਼ਨ ਹੈ ਉਹਦੇ ਵਿੱਚ ਕੇਸਿਸ ਇੰਨੇ ਜ਼ਿਆਦਾ ਘੱਟ ਨੇ, ਕੁਛ ਲੱਗ ਰਿਹਾ ਵੀ ਕੁਛ ਨਾ ਕੁਛ ਠੀਕ ਨਹੀਂ ਹੈਗਾ। ਜੇ ਹੁਣ ਧਿਆਨ ਨਾਲ ਦੇਖਿਆ ਜਾਵੇ ਇੰਡੀਆ ਦੇ ਵਿੱਚ ਚੈਕਿੰਗ ਬਹੁਤ ਜ਼ਿਆਦਾ ਨਹੀਂ ਹੋ ਰਹੀ,
ਕਿਉਂਕਿ ਜੇ ਅਸੀਂ ਕੈਨੇਡਾ ਵੇਖਦੇ ਹਾਂ, ਜੇ ਅਸੀਂ ਅਮੈਰੀਕਾ ਵੇਖਦੇ ਹਾਂ, ਯੂਰਪ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਚੈੱਕ ਕੀਤਾ ਜਾ ਰਿਹਾ ਕਿ ਤੁਸੀਂ ਕੋਵਿਡ-19 ਪੋਜ਼ਿਟਿਵ ਤਾਂ ਨਹੀਂ ਹੈਗੇ। ਲੇਕਿਨ ਇੰਡੀਆ ਦੇ ਵਿੱਚ ਇੰਨੀ ਜ਼ਿਆਦਾ ਚੈਕਿੰਗ ਹੋ ਨਹੀਂ ਰਹੀ। ਸੋ ਹੋ ਸਕਦਾ, ਖਦਸ਼ਾ ਹੈ ਕਿ ਹੋ ਸਕਦਾ ਕੇਸਿਸ ਬਹੁਤ ਜ਼ਿਆਦਾ ਹੋਣ, ਲੇਕਿਨ ਹਾਲੇ ਬਾਹਰ ਨਾ ਆਏ ਹੋਣ। ਔਰ ਕਿਤੇ ਨਾ ਕਿਤੇ ਇੰਡੀਅਨ ਸਰਕਾਰ ਦੇ ਵੀ ਮਾਇੰਡ ਦੇ ਵਿੱਚ ਇਹ ਹੈਗਾ ਕਿ ਹੋ ਸਕਦਾ ਕਿ ਇੱਥੇ ਇੱਕੋ ਦਮ ਕੇਸਿਸ ਦੇ ਵਿੱਚ ਜਿਹੜੀ ਹੈ ਸਰਚ ਹੋਵੇ ਅਤੇ ਉਸ ਤੋਂ ਬਾਅਦ ਸਾਨੂੰ ਸੰਭਾਲਣਾ ਔਖਾ ਹੋ ਜਾਵੇ। ਜੇ ਅਸੀਂ ਦੇਖਦੇ ਹਾਂ ਇੰਡੀਆ ਦੇ ਵਿੱਚ ਪਰ 1000 ਪਹਿਲੇ ਉੱਥੇ ਬੈੱਡ ਜਿਹੜੇ ਨੇ ਹੋਸਪਿਟਲਸ ਘੱਟ ਨੇ, ਬੈੱਡਸ ਘੱਟ ਨੇ, ਡਾਕਟਰਸ ਘੱਟ ਨੇ। 1000 ਵਿਅਕਤੀ ਦੇ ਪਿੱਛੇ 0.5 ਬੈੱਡਸ ਜਿਹੜੇ ਨੇ ਉਹ ਅਵੇਲੇਬਲ। ਚਾਈਨਾ ਦੇ ਵਿੱਚ ਸਭ ਤੋਂ ਪਹਿਲਾਂ ਆਊਟਬ੍ਰੇਕ ਹੋਇਆ, ਚਾਈਨਾ ਦੇ ਵਿੱਚ 1000 ਵਿਅਕਤੀ ਦੇ ਪਿੱਛੇ 4 ਬੈੱਡਸ ਅਵੇਲੇਬਲ ਸੀ। ਲੇਕਿਨ ਉਹ 4 ਬੈੱਡਸ ਨੇ ਵੀ ਕੋਈ ਥੋੜ੍ਹੇ ਜਿਹੇ ਦਿਨ ਹੀ ਕਟਵਾਏ, ਉਸ ਤੋਂ ਬਾਅਦ ਰਾਈਟ ਅਵੇ ਨਵਾਂ 1 ਹੋਸਪਿਟਲ ਉੱਥੇ ਖੜਾ ਕਰਨਾ ਪਿਆ। ਜੇ ਇੰਡੀਆ ਦੇ ਵਿੱਚ ਅਜਿਹਾ ਕੋਈ ਸਰਚ ਆ ਜਾਂਦਾ, ਕੇਸਿਸ ਇੱਕੋ ਦਮ ਸ਼ੂਟ ਅਪ ਹੁੰਦੇ ਨੇ, ਤਾਂ ਫਿਰ ਹੋਏਗਾ ਕੀ? ਇੱਕ ਬਹੁਤ ਸੋਹਣਾ ਕਦਮ ਚੁੱਕਿਆ ਗਿਆ ਇੰਡੀਅਨ ਸਰਕਾਰ ਦੇ ਵੱਲੋਂ। ਉਹਨਾਂ ਨੇ ਗੱਲ ਕੀਤੀ ਹੈ ਜੀ, ਉਹ ਕਹਿੰਦੇ ਕਿ ਉੱਥੋਂ ਦੇ ਰੇਲਵੇ ਮਿਨਿਸਟਰ ਪੀਯੂਸ਼ ਗੋਇਲ, ਉਹਨਾਂ ਨੇ ਕਿਹਾ ਹੈਗਾ ਕਿ ਇੰਡੀਅਨ ਰੇਲਵੇ ਜਿਹੜੀ ਹੈਗੀ ਹੈ, ਸਭ ਤੋਂ ਪਹਿਲਾਂ ਤਾਂ ਉਹਦੀ ਗੱਲ ਕਰਦੇ ਹਾਂ, 167 ਸਾਲ ਤੋਂ ਚੱਲ ਰਹੀ ਹੈ ਅਤੇ ਪਹਿਲੀ ਵਾਰੀ ਹੋਈ ਹੈ ਕਿ ਇੰਡੀਅਨ ਰੇਲਵੇ ਸਰਵਿਸਿਸ ਸਾਰੀ ਦੀ ਸਾਰੀ ਕੰਟਰੀ ਦੇ ਵਿੱਚ ਠੱਪ ਨੇ। ਕੋਈ ਵੀ ਜਿਹੜੀ ਰੇਲ ਗੱਡੀ ਹੈ ਉਹ ਨਹੀਂ ਚੱਲ ਰਹੀ। ਔਰ ਬੇਸਿਕਲੀ ਸਭ ਤੋਂ ਜ਼ਿਆਦਾ ਪੁਰਾਣੀ ਏਸ਼ੀਆ ਦੇ ਵਿੱਚ ਇਹ ਰੇਲਵੇ ਜਿਹੜੀ ਲਾਈਨ ਹੈਗੀ ਹੈ ਅਤੇ ਰੇਲਵੇ ਜਿਹੜੀ ਸਾਡੀ ਸਰਵਿਸਿਸ ਹੈਗੀਆਂ। ਹੁਣ ਉਹ ਕਹਿੰਦੇ ਸਾਡੇ ਕੋਲ ਤਕਰੀਬਨ 20,000 ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਏ ਨੇ, ਏਸੀ ਡੱਬੇ ਨਹੀਂ ਹੈਗੇ, ਲੇਕਿਨ ਉਹ ਡੱਬੇ ਜਿਹੜੇ ਸਾਡੇ ਕੋਲ ਪਏ ਨੇ ਉਹਨਾਂ ਸਾਰਿਆਂ ਨੂੰ ਕਲੀਨ ਕਰਕੇ, ਸੈਨੇਟਾਈਜ਼ ਕਰਕੇ ਉਹਨੂੰ ਐਜ਼ ਅ ਹੋਸਪਿਟਲ ਬਣਾ ਦਿੱਤਾ ਗਿਆ। ਉਹ ਕਹਿੰਦੇ ਜਦੋਂ ਵੀ ਲੋਕਾਂ ਨੂੰ ਕੁਆਰੰਟੀਨ ਦੇ ਵਿੱਚ ਰੱਖਣਾ ਹੈ, ਜੇ ਸਾਡੇ ਕੋਲ ਕੇਸਿਸ ਬਹੁਤ ਜ਼ਿਆਦਾ ਹੋ ਗਏ, ਕਿਉਂਕਿ ਜੇ ਜਗ੍ਹਾ ਨਹੀਂ ਹੋਏਗੀ ਤਾਂ ਸਾਡੇ 20,000 ਦੇ ਕਰੀਬ ਇਹ ਡੱਬੇ ਜਿਹੜੇ ਨੇ ਉਹ ਖਾਲੀ ਪਏ ਨੇ। ਉਹ ਡੱਬਿਆਂ ਨੂੰ ਸਾਰਿਆਂ ਨੂੰ ਹੋਸਪਿਟਲ ਦੇ ਵਿੱਚ ਤਬਦੀਲ ਜਿਹੜਾ ਉਹ ਕੀਤਾ ਜਾ ਰਿਹਾ। ਔਰ ਉਹ ਕਹਿੰਦੇ ਸਾਡੇ ਵਾਸਤੇ ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਹੋਸਪਿਟਲਸ ਔਨ ਵੀਲਸ ਅਸੀਂ ਪਹਿਲਾਂ 1991 ਦੇ ਵਿੱਚ ਚਲਾਇਆ ਸੀ ਅਤੇ 29 ਸਾਲਾਂ ਦੇ ਵਿੱਚ ਅਸੀਂ 1 ਮਿਲੀਅਨ ਤੋਂ ਉੱਪਰ ਲੋਕਾਂ ਦੀ ਸੇਵਾ ਕਰ ਚੁੱਕੇ ਹਾਂ। ਔਰ ਹੁਣ ਅਸੀਂ ਕਰਨਾ ਇਹ ਹੈ ਕਿ 20,000 ਜਿਹੜੇ ਡੱਬੇ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਤਬਦੀਲ ਕਰ ਦਿਆਂਗੇ। ਸਪੋਜ਼ ਕਰੋ 1 ਜਗ੍ਹਾ ਦੇ ਉੱਪਰ ਬਹੁਤ ਜ਼ਿਆਦਾ ਕੇਸਿਸ ਆ ਗਏ ਅਤੇ ਉੱਥੇ ਬੈੱਡਸ ਚਾਹੀਦੇ ਨੇ, ਉਹ ਡੱਬਾ ਜਿਹੜਾ ਹੈਗਾ ਜੇ ਖਿੱਚ ਕੇ ਘੱਟੋ ਘੱਟ ਉਸ ਸਿਟੀ ਦੇ ਨੇੜੇ ਤਾਂ ਲੈ ਕੇ ਜਾਇਆ ਜਾਏਗਾ, ਵਿਚ ਇਜ਼ ਵੈਰੀ ਗੁੱਡ। ਜੇ 1 ਸਿਟੀ ਦੇ ਵਿੱਚ ਅੱਜ ਜ਼ਿਆਦਾ ਜ਼ਰੂਰਤ ਹੈ ਉਹ ਡੱਬਾ ਉੱਥੇ ਜਾ ਸਕਦਾ, ਜੇ ਕਿਤੇ ਹੋਰ ਜ਼ਰੂਰਤ ਹੈ ਤਾਂ ਉਹ ਡੱਬਾ ਉੱਥੇ ਵੀ ਜਾ ਸਕਦਾ। ਔਰ 20,000 ਡੱਬੇ ਬੇਸਿਕਲੀ ਬਹੁਤ ਜ਼ਿਆਦਾ ਹੋ ਜਾਂਦੇ ਨੇ ਜੀ। ਐਂਡ ਇੰਡੀਅਨ ਸਰਕਾਰ ਨੇ ਇਸ ਗੱਲ ਦੀ ਕਾਫ਼ੀ ਪ੍ਰਸ਼ੰਸਾ ਵੀ ਕੀਤੀ ਹੈ ਅਤੇ ਇਹ ਬਹੁਤ ਜਲਦੀ ਜਲਦੀ ਸਾਰਾ ਕੁਛ ਕੰਪਲੀਟ ਹੋ ਰਿਹਾ। ਉਹ ਕਹਿੰਦੇ ਜੇ ਸਾਡੇ ਕੋਲ ਕੇਸਿਸ ਦੇ ਵਿੱਚ ਸਰਚ ਦੇਖਣ ਨੂੰ ਮਿਲੀ, ਸਾਡੇ ਕੋਲ ਕੇਸਿਸ ਜ਼ਿਆਦਾ ਦੇਖਣ ਨੂੰ ਮਿਲੇ ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਕੰਟਰੋਲ ਕਰ ਲੈਣਾ। ਵੈਸੇ ਤਾਂ ਸੱਚੀ ਮੁੱਚੀ ਸਾਰੀ ਦੁਨੀਆ ਜਿਹੜੀ ਹੈਗੀ ਆ, ਹਰ ਇੱਕ ਸਰਕਾਰ, ਅਸੀਂ 1-1 ਕਰਕੇ ਹਰ ਇੱਕ ਕੰਟਰੀ ਦੀ ਗੱਲਬਾਤ ਕੀਤੀ ਆ, ਹਰ ਇੱਕ ਸਰਕਾਰ ਅੱਜ ਪੂਰਾ ਜਿਵੇਂ ਕਹਿੰਦੇ ਹੁੰਦੇ ਨੇ ਨਾ, ਏਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ ਕਿ ਅਸੀਂ ਆਪਣੇ ਜਿਹੜੇ ਸਿਟੀਜ਼ਨਸ ਨੇ ਉਹਨਾਂ ਨੂੰ ਬਚਾ ਸਕੀਏ। ਅਸੀਂ ਕਿਸੇ ਵੀ ਤਰੀਕੇ ਕੋਵਿਡ-19 ਦੇ ਉੱਪਰ ਕਾਬੂ ਪਾ ਸਕੀ। ਉਮੀਦ ਸਾਰੀਆਂ ਸਰਕਾਰਾਂ ਇਹੀ ਕਰ ਰਹੀਆਂ ਨੇ। ਔਰ ਉਮੀਦ ਇਹ ਵੀ ਹੈਗੀ ਹੈ ਕਿ ਜਿਹੜੀ ਦਵਾਈ ਹੈਗੀ ਹੈ, ਬਹੁਤ ਸਾਰੀਆਂ ਕੰਪਨੀਜ਼, ਆਲਮੋਸਟ 16 ਤੋਂ ਜ਼ਿਆਦਾ ਕੰਪਨੀਜ਼, ਦਿਨ ਰਾਤ ਉੱਥੋਂ ਦੇ ਸਾਇੰਟਿਸਟ ਨੇ ਜਿਹੜੇ ਉਹ ਸਿਰ ਜੋੜ ਕੇ ਇੱਕ ਦੂਸਰੇ ਦੇ ਨਾਲ ਕੰਮ ਕਰ ਰਹੇ ਨੇ ਤਾਂ ਕਿ ਇਹਦੀ ਵੈਕਸੀਨ ਜਾਂ ਇਹਦੀ ਦਵਾਈ ਜਿਹੜੀ ਹੈ ਉਹ ਜਲਦੀ ਤਿਆਰ ਕੀਤੀ ਜਾ ਸਕੇ। ਆਸਟ੍ਰੇਲੀਆ ਤੋਂ ਵੀ ਇੱਕ ਖਬਰ ਸੀ ਕਿ ਉਹਨਾਂ ਨੇ ਵੀ ਇੱਕ ਦਵਾਈ ਤਿਆਰ ਕਰ ਲਈ ਹੈ ਅਤੇ ਬੜੀ ਜਲਦੀ ਉਹ ਟ੍ਰਾਇਲ ਸ਼ੁਰੂ ਕਰਨਗੇ, ਦੇਖਣਗੇ ਕਿ ਇਹ ਦਵਾਈ ਜਿਹੜੀ ਹੈ ਉਹ ਕੰਮ ਕਰ ਰਹੀ ਹੈ ਕਿ ਨਹੀਂ। ਇਸੇ ਹਿਸਾਬ ਦੇ ਨਾਲ ਇੱਕ ਹੋਰ ਕੰਪਨੀ ਜਿਹੜੀ ਅਮੈਰੀਕਾ ਦੀ ਹੈ, ਉਹਨਾਂ ਨੇ ਵੀ ਕਿਹਾ ਸੀਗਾ ਕਿ ਅਸੀਂ ਵੀ ਦਵਾਈ ਤਿਆਰ ਕਰ ਲਈ ਹੈ। ਵੱਲ ਦੇਖਦੇ ਹਾਂ ਜੀ ਹੁਣ ਇਹ ਗੱਲ ਕਿੱਥੋਂ ਤੱਕ ਪਹੁੰਚਦੀ ਹੈ, ਲੇਕਿਨ ਇਨ ਦ ਮੇਨ ਟਾਈਮ ਪਲੀਜ਼ ਟੇਕ ਕੇਅਰ, ਤੁਸੀਂ ਆਪਣਾ ਧਿਆਨ ਰੱਖੋ, ਮੈਕਸੀਮਮ ਜਿੰਨਾ ਹੋ ਸਕੇ ਸੋਸ਼ਲ ਡਿਸਟੈਂਸਿੰਗ ਬਣਾਈ ਰੱਖੋ, ਸਟੇ ਐਟ ਹੋਮ, ਘਰ ਦੇ ਵਿੱਚ ਰਹੋ
ਔਰ ਜੇ ਤੁਸੀਂ ਘਰ ਤੋਂ ਬਾਅਦ ਵਾਪਸ ਆਉਂਦੇ ਹੋ ਕਿਤੇ ਸ਼ਾਪਿੰਗ ਕਰਕੇ ਵੀ ਵਾਪਸ ਆਉਂਦੇ ਹੋ ਤਾਂ ਆਪਣੇ ਹੱਥ ਜ਼ਰੂਰ ਧੋ। ਇੱਕ ਖਾਸ ਜਿਹੜੀ ਹੈ ਮੈਂ ਗੱਲ ਤੁਹਾਡੇ ਨਾਲ ਜਾਣ ਤੋਂ ਪਹਿਲਾਂ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ COVID-19 ਦਾ ਜਿਹੜਾ ਇਹ ਵਾਇਰਸ ਹੈ ਇੱਕ ਫਰਿੱਜ ਦੇ ਵਿੱਚ 28 ਦਿਨਾਂ ਤੱਕ ਜਿਉਂਦਾ ਰਹਿ ਸਕਦਾ। ਅਸੀਂ ਅਕਸਰ ਹੀ ਸੋਚਦੇ ਹਾਂ ਕਿ ਅਸੀਂ ਗ੍ਰੋਸਰੀ ਸ਼ਾਪਿੰਗ ਕਰੀਏ, ਉਹਨੂੰ ਲੈ ਕੇ ਆਈਏ ਤੇ ਉਹਨੂੰ ਫਰਿੱਜ ਦੇ ਵਿੱਚ ਰੱਖ ਦਈਏ, ਠੰਡ ਹੋਏਗੀ, ਮਰ ਜਾਏਗਾ। COVID-19 ਜਿਹੜਾ ਹੈਗਾ, ਕਰੋਨਾ ਵਾਇਰਸ ਜਿਹੜਾ, ਸ਼ਾਇਦ ਉਹ ਫਰੀਜ਼ ਹੋ ਜਾਣਾ। ਨਹੀਂ ਜੀ, ਕਰੋਨਾ ਵਾਇਰਸ ਦਾ ਜਿਹੜਾ ਵਾਇਰਸ ਹੈਗਾ ਤਕਰੀਬਨ 28 ਦਿਨਾਂ ਦੇ ਤੱਕ ਉਹ ਫਰਿੱਜ ਦੇ ਵਿੱਚ ਉਸ ਟੈਂਪਰੇਚਰ ਦੇ ਵਿੱਚ ਰਹਿ ਸਕਦਾ। ਜੇ ਤੁਸੀਂ ਵਾਪਸ ਆਏ ਉਸ ਤੋਂ ਬਾਅਦ 15 ਦਿਨਾਂ ਬਾਅਦ ਵੀ ਤੁਸੀਂ ਉਹ ਪੈਕਟ ਨੂੰ ਚੱਕਦੇ ਹੋ, ਚੱਕ ਕੇ ਉਸ ਤੋਂ ਬਾਅਦ ਕੁਝ ਬਣਾਉਣ ਲੱਗਦੇ ਹੋ, ਫਿਰ ਤੋਂ ਤੁਸੀਂ ਕਰੋਨਾ ਵਾਇਰਸ ਦੇ ਕੰਟੈਕਟ ਦੇ ਵਿੱਚ ਆ ਸਕਦੇ ਹੋ। ਸੋ ਇਸ ਕਰਕੇ ਪਲੀਜ਼ ਬੀ ਕੇਅਰਫੁਲ, ਬਹੁਤ ਜ਼ਰੂਰੀ ਹੈ ਜੀ, ਅੱਜ ਸਾਡੇ ਬਚਾਅ ਦੇ ਵਿੱਚ ਬਚਾਅ ਹੈ। ਐਨੀ ਹਾਓ, ਇਸੇ ਦੇ ਨਾਲ ਆਪਣੀ ਹੋਸਟ ਅੰਮ੍ਰਿਤ ਨੂੰ ਦਿਓ ਇਜਾਜ਼ਤ। ਦੋਸਤੋ, ਕੱਲ੍ਹ ਨੂੰ ਫਿਰ ਮੁਲਾਕਾਤ ਹੋਏਗੀ ਨਵੀਂ ਖਬਰਸਾਰ ਦੇ ਨਾਲ। ਤਦ ਤੱਕ ਲਈ ਖੁਸ਼ ਰਹੋ, ਹੱਸਦੇ ਰਹੋ, ਵਾਸਤੇ ਰਹੋ। ਰੱਬ ਰੱਖਾ ਜੀ।